हेलो एवरीवन, वेलकम टू अभिपीडिया। तो ਤੁਹਾਡੇ ਸਾਹਮਣੇ ਜੋ ਇਮੇਜ ਹੈ ਇਹ ਇਮੇਜ ਹੈ ਰੇਅਰ ਐਲੀਮੈਂਟ ਟੈਂਟਲਮ ਦੀ। ਐਂਡ ਰੀਸੈਂਟਲੀ ਇਹ ਜੋ ਰੇਅਰ ਐਲੀਮੈਂਟ ਹੈ ਇਹ ਪੰਜਾਬ ਦੀ ਸਤਲੁਜ ਰਿਵਰ ਦੇ ਵਿੱਚ ਫਾਈਂਡ ਕੀਤਾ ਗਿਆ ਹੈ ਬਾਈ ਦਾ ਆਈਆਈਟੀ ਰੋਪੜ ਟੀਮ। ਸੋ ਇਹ ਐਲੀਮੈਂਟ ਜੋ ਸਾਡੇ ਐਗਜ਼ਾਮਸ ਲਈ ਕਾਫੀ ਇੰਪੋਰਟੈਂਟ ਹੋ ਜਾਂਦਾ ਹੈ, ਤਾਂ ਅਸੀਂ ਇਸ ਦੀਆਂ ਕੁਝ ਪ੍ਰੋਪਰਟੀਜ਼ ਨੂੰ ਡਿਸਕਸ ਕਰ ਲੈਂਦੇ ਆ ਜਿਹਦੇ ਉੱਤੇ ਤੁਸੀਂ ਕੁਐਸਚਨ ਐਕਸਪੈਕਟ ਕਰ ਸਕਦੇ ਹੋ ਐਗਜ਼ਾਮ ਦੇ ਵਿੱਚ, ਰਾਈਟ। ਸੋ ਪ੍ਰੋਪਰਟੀਜ਼ ਦੀ ਗੱਲ ਕਰੀਏ ਤਾਂ ਇਹ ਕਾਫੀ ਹਾਰਡ हैवी मैटल ਹੁੰਦਾ ਹੈ ग्रे कलर ਦਾ एंड इट इज अ नॉन corrosive एंड ਇਹਦੀਆਂ ਇਸ ਪ੍ਰੋਪਰਟੀਜ਼ ਦੇ ਕਾਰਨ ਟੈਂਟਲਮ ਨੂੰ ਯੂਜ਼ ਕੀਤਾ ਜਾਂਦਾ ਹੈ ਇਨ ਦਾ ਨਿਊਕਲੀਅਰ ਰਿਐਕਟਰਸ, ਵੈਕਿਊਮ ਫਰਨਾਂसेस, एयरक्राफ्ट ਦੇ ਪਾर्ट एंड इवन कैमरा lenses. So you must remember that tantalum is an rare element found in Punjab. Thank you.